ਸਤਿ ਸ਼੍ਰੀ ਅਕਾਲ ਜੀ। ਆਪਾਂ ਨੇ ਪਿਛਲੇ ਲੈਸਨਾਂ ਦੇ ਵਿੱਚ ਸਿੱਖਿਆ ਸੀ ਦੋ ਅੱਖਰਾਂ ਨੂੰ ਜੋੜ ਕੇ ਸਿਲਬਾ ਬਣਦਾ ਤੇ ਉਹਦੀ ਇੱਕ ਨਵੀਂ ਆਵਾਜ਼ ਆਉਂਦੀ ਆ। ਅੱਜ ਆਪਾਂ ਸਿੱਖਾਂਗੇ ਤਿੰਨ ਅੱਖਰਾਂ ਨੂੰ ਜੋੜ ਕੇ ਉਹਦਾ ਸਿਲਬਾ ਬਣਦਾ ਤੇ ਉਹਦੀ ਕੀ ਆਵਾਜ਼ ਆਉਂਦੀ ਆ। ਸਭ ਤੋਂ ਪਹਿਲਾਂ ਦੇਖਿਆ ਕਿ ਜਦੋਂ ਆਪਾਂ ਪੜ੍ਹਦੇ ਹਾਂ ਤਾਂ CH ਤੇ C ਦੇ ਵਿੱਚ ਜਿਹੜਾ ਫਰਕ ਆ ਉਹ ਨਹੀਂ ਪਤਾ ਲੱਗਦਾ। ਇਟਾਲੀਅਨ ਵਿੱਚ ਆਪਾਂ ਨੂੰ ਕਹਿੰਦੇ ਆ ਚੀ, ਖ, ਸੀਆ, ਚਿਆਕਾ। ਇਹਦੀ ਆਵਾਜ਼ ਵੀ ਕ ਦੀ ਆਉਂਦੀ ਆ। ਚੀ ਦੀ ਆਵਾਜ਼ ਚੱਚੇ ਦੀ ਆਉਂਦੀ ਆ, ਪਰ ਚੀ ਕਦੇ ਵੀ ਚੱਚੇ ਦੀ ਆਵਾਜ਼ ਕੱਲੀ ਨਹੀਂ ਦਿੰਦੀ ਹੈਗੀ, ਜਾਂ ਕੱਕੇ ਦੀ ਆਵਾਜ਼ ਜਦੋਂ ਆਪਾਂ ਨੇ ਕੱਢਣੀ ਆ ਤਾਂ ਇਹ ਵੀ ਕਦੇ ਕੱਲੀ ਨਹੀਂ ਆਉਂਦੀ ਹੈਗੀ। ਦੋ ਅੱਖਰਾਂ ਦੇ ਨਾਲ ਨਹੀਂ ਸਰਦਾ ਹੈਗਾ। ਇਹਦੇ ਵਿੱਚ ਕਈ ਵਾਰੀ ਐਚ, ਜਿਹਨੂੰ ਆਪਾਂ ਆਕਾ ਕਹਿੰਦੇ ਆ, ਤੇ ਈ ਦੀ ਹੈਲਪ ਦੀ ਲੋੜ ਪੈਂਦੀ ਆ। ਚਲੋ ਸਿੱਖਦੇ ਹਾਂ ਤਿੰਨ ਅੱਖਰਾਂ ਵਾਲੇ ਸਿਲਬੇ। ਸਿਲਬੇ ਕੌਣ ਤਰੇ ਲੈਤੇ ਚੀ ਐਂਡ ਚਿਆਕਾ ਦੀਆਂ ਆਵਾਜ਼ਾਂ। ਚੀ, ਚੀ ਅਤੇ ਚਿਆਕਾ ਮਿਲ ਕੇ ਕੱਕੇ ਦੀ ਆਵਾਜ਼ ਬਣਦੀ ਹੈ। ਚੀ ਅਤੇ ਈ ਮਿਲ ਕੇ ਚੱਚੇ ਦੀ ਆਵਾਜ਼ ਬਣਦੀ ਹੈ। ਤਿੰਨ ਤਰ੍ਹਾਂ ਦੇ ਸਿਲਬੇ ਬਣਦੇ ਨੇ ਚੀ ਦੇ ਨਾਲ। ਪਹਿਲਾਂ ਆਪਾਂ ਸਿੱਖਦੇ ਹਾਂ ਚਿਆਕਾ ਪਿਊ ਵੋਕਾਲੀ। ਚੀ ਦੇ ਨਾਲ ਆਕਾ ਲਾ ਕੇ ਨਾਲ ਵੋਕਾਲੀ ਐਡ ਕਰਕੇ ਜਿਹੜੀ ਆਵਾਜ਼ ਬਣਦੀ ਹੈ, ਜਿਹੜਾ ਸਿਲਬਾ ਬਣਦਾ, ਉਹਦੀ ਕੀ ਆਵਾਜ਼ ਨਿਕਲਦੀ ਆ। ਆਪਾਂ ਇਸ ਵਾਰੀ ਥੋੜ੍ਹੀਆਂ ਨਾਲ ਐਗਜ਼ੈਂਪਲਾਂ ਵੀ ਐਡ ਕਰਾਂਗੇ। ਖ, ਜਦੋਂ ਕੱਕੇ ਦੀ ਆਵਾਜ਼ ਬੋਲਣੀ ਹੈ ਤਾਂ ਆਪਾਂ ਨੇ ਚੀ ਨਹੀਂ ਕਹਿਣਾ ਹੈਗਾ, ਖ ਕਹਾਂਗੇ। ਖ ਆ ਕਾ ਪੋ। ਜਿਵੇਂ ਕ ਆ ਕਾ ਬਣ ਗਿਆ, ਪ ਉਹ ਪੋ, ਕਾਪੋ। ਸਾਰਿਆਂ ਨੂੰ ਪਤਾ ਕਿ ਬੌਸ ਹੁੰਦਾ, ਕਾਪੋ ਕਹਿੰਦੇ ਆਪਾਂ। ਚੀ ਆਕਾ ਏ ਕੇ। ਇੱਥੇ ਕੱਲੀ ਚੀ ਨਹੀਂ ਪਾਈ ਹੈਗੀ ਕਿਉਂਕਿ ਇਹਨਾਂ ਦੀ ਗ੍ਰਾਮਰ ਦੇ ਅਕੋਰਡਿੰਗ ਇਹ ਐਵੇਂ ਹੀ ਆ। ਚੀ ਆਕਾ ਏ ਬਣਦਾ ਕੇ ਦੀ ਆਵਾਜ਼ ਦਿੰਦਾ ਹੈ। ਬਾਰ ਕੇ, ਇਹ ਤਿੰਨ ਅੱਖਰਾਂ ਦਾ ਇੱਕ ਸਿਲਬਾ ਬਣਿਆ। ਜਿਵੇਂ ਬ ਆ ਬਾ ਬਣ ਗਿਆ, ਰ ਬਾਰ ਕੇ। ਕਿਸ਼ਤੀਆਂ ਨੂੰ ਕਹਿੰਦੇ ਆ, ਜਦੋਂ ਇੱਕ ਕਿਸ਼ਤੀ ਹੁੰਦੀ ਉਹਨੂੰ ਬਾਰਕਾ ਕਹਿੰਦੇ ਆ, ਤੇ ਜਦੋਂ ਉਹਦਾ ਬੁਲਾਰੇ ਆ ਉਹਦਾ ਬਹੁ ਵਚਨ ਬਣਦਾ ਤਾਂ ਉਹ ਬਾਰਕੇ ਬਣ ਜਾਂਦਾ ਹੈ। ਇਹ ਕੇ ਦੀ ਆਵਾਜ਼ ਬਣਦੀ ਆ। ਚੀ ਆਕਾ ਈ ਕੀ ਬਣਿਆ, ਕੀ। ਜਿਵੇਂ ਜਿਹੜਾ ਇੱਕ ਬ੍ਰਾਂਡ ਆ ਬੱਚਿਆਂ ਦੇ ਸਮਾਨ ਦਾ, ਉਹਨੂੰ ਮੈਂ ਦੇਖਿਆ ਕਿ ਬਹੁਤ ਲੋਕ ਚੀਕੋ ਕਹਿੰਦੇ ਨੇ। ਜਿਵੇਂ ਇੰਗਲਿਸ਼ ਦੇ ਵਿੱਚ ਚੀ ਆਕਾ ਚੱਚੇ ਦੀ ਆਵਾਜ਼ ਦਿੰਦਾ, ਪਰ ਯਾਦ ਰੱਖਣਾ ਕਿ ਇਟਾਲੀਅਨ ਦੇ ਵਿੱਚ ਜਿੱਥੇ ਚੀ ਆਕਾ ਉਹ ਕੱਕੇ ਦੀ ਆਵਾਜ਼ ਦਿੰਦਾ, ਕ। ਕੀ ਕੋ, ਕੀਕੋ। ਕ ਓ ਕੋ, ਕੋਲਪਾ ਕੋਲਪਾ ਮਤਲਬ ਗਲਤੀ। ਚੀ ਊ ਕੂ, ਕੂਰਾ ਕੂਰਾ ਮਤਲਬ ਇਲਾਜ। ਅੱਗੇ ਵਧਦੇ ਆ। ਚੀ ਦੇ ਨਾਲ ਜਦੋਂ ਈ ਲੱਗਦੀ ਆ, ਅਸਲ 'ਚ ਉਦੋਂ ਆਵਾਜ਼ ਨਿਕਲਦੀ ਆ ਚੀ ਦੀ। ਕੱਲੀ ਚੀ ਕੁਛ ਵੀ ਨਹੀਂ ਹੈਗੀ। ਚੀ ਦੇ ਨਾਲ ਜਦੋਂ ਈ ਲੱਗੀ ਤਾਂ ਉਹ ਆਵਾਜ਼ ਦਿੰਦੀ ਆ ਚੀ ਦੀ। ਨਾਲ ਸਾਰਾ ਡਿਪੈਂਡ ਕਰਦਾ, ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਦੱਸਿਆ, ਜਦੋਂ ਨਾਲ ਵੋਕਾਲੀ ਲੱਗਦੇ ਨੇ ਜਾਂ ਹੋਰ ਕੌਨਸੋਨਾਂਟੀ ਮਿਲ ਕੇ ਇੱਕ ਆਵਾਜ਼ ਬਣਾਉਂਦੇ ਨੇ। ਹੁਣ ਆਪਾਂ ਸਿੱਖਾਂਗੇ ਚੀ ਦੇ ਨਾਲ ਈ ਲਾ ਕੇ ਨਾਲ ਵੋਕਾਲੀ ਲਾ ਕੇ ਕਿਹੜੀ ਆਵਾਜ਼ ਬਣਦੀ ਆ। ਉਦੋਂ ਬਣਦੀ ਹੈ ਇਹ ਆਵਾਜ਼ ਚੱਚੇ ਦੀ। ਚ, ਛੀ ਆ ਚਾ, ਜਿਵੇਂ ਚਾਓ। ਚੀ ਈ ਆ ਓ ਚਾਓ। ਚੇ, ਚੀ ਏ ਚੇ, ਚੇਰਾ ਚੇਰਾ ਕਹਿੰਦੇ ਆ ਮੋਮ ਨੂੰ। ਚੀ ਈ, ਇਹ ਪੂਰਾ ਬਣਿਆ ਚੀ। ਆ ਦੇਖੋ ਚੀ, ਚੀਰ ਕੋ ਚੀਰਕੋ। ਕੋ ਆਪਾਂ ਨੇ ਜਦੋਂ ਪਿੱਛੇ ਪੜ੍ਹਿਆ ਏ, ਜਦੋਂ ਆਪਾਂ ਨੇ ਕੱਕੇ ਦੀ ਆਵਾਜ਼ ਕੱਢੀ ਆ ਉਦੋਂ ਕੋ ਸੀਗਾ ਨਾ। ਇਹਨਾਂ ਬਸ ਇਹ ਥੋੜ੍ਹੇ ਜਿਹੇ ਕਨਫਿਊਜ਼ ਕਰਦੇ ਨੇ, ਬਟ ਆਪਾਂ ਨੂੰ ਇਹ ਸਿੱਖਣੇ ਪੈਣਗੇ ਤਾਂ ਇਟਾਲੀਅਨ ਦੇ ਵਿੱਚ ਸਾਡੀ ਕਨਫਿਊਜ਼ਨ ਆ ਜਿਹੜੀ ਉਹ ਦੂਰ ਹੋਊਗੀ। ਚੀਰਕੋ ਮਤਲਬ ਸਰਕਸ। ਚੋ, ਇਹਨੂੰ ਚਿਓ ਨਹੀਂ ਕਹਿਣਾ ਹੈਗਾ ਜਾਂ ਚਿਆ ਨਹੀਂ ਕਹਿਣਾ ਹੈਗਾ। ਧਿਆਨ ਰੱਖਣਾ ਇਹ ਇੱਕ ਸਿਲਬਾ ਬਣਦਾ ਤਾਂ ਚੋ, ਚੋ ਤੋਲਾ। ਚੌਤਲਾ ਜਿਹੜੀ ਕੌਲੀ ਹੁੰਦੀ ਆ, ਬਾਉਲ ਕਹਿ ਦਿੰਦੇ ਆਪਾਂ ਇੰਗਲਿਸ਼ ਦੇ ਵਿੱਚ, ਜਾਂ ਕੋਈ ਕੌਲਾ ਕਹਿ ਦਿੰਦਾ ਹੈ ਨਾ, ਵੱਡਾ ਜਿਹੜਾ ਬਰਤਨ ਹੁੰਦਾ ਕੌਲੀ ਦੇ ਸਾਈਜ਼ ਦਾ, ਕੌਲੀ ਵਾਂਗੂ, ਉਹਨੂੰ ਕਹਿੰਦੇ ਨੇ ਚੌਤਲਾ।
ਉਹ ਕੰਚ ਦੇ ਵੱਡੇ ਵੀ ਹੁੰਦੇ ਜਿਨ੍ਹਾਂ 'ਚ ਆਪਾਂ ਸਲਾਦ ਪਾਉਂਦੇ ਹਾਂ ਜਾਂ ਇਕੱਠਾ ਟੇਬਲ ਦੇ ਉੱਤੇ ਸਰਵਿਸ ਬਾਊਲ ਹੁੰਦਾ ਜਿਹੜਾ, ਉਹ ਕਹਿ ਲਓ, ਵੱਡਾ ਛੋਟਾ, ਗ੍ਰਾਂਦੇ ਚੌਤਲਾ, ਪੀਕੋਲਾ ਚੌਤਲਾ, ਇੱਦਾਂ ਕਹਿ ਦਿੰਦੇ ਆਪਾਂ। ਚੂ, ਚੀ ਈ ਊ, ਚੂ, ਚਿਊ ਨਹੀਂ ਕਹਿਣਾ ਹੈਗਾ ਇਹਨੂੰ, ਚੂ ਆ ਇਹ, ਚੂ, ਚੂ, ਚੋ। ਜਿੱਥੇ ਇੱਕ ਹੋਰ ਗੱਲ ਦੱਸਣੀ ਚਾਹੂੰਗੀ ਕਿ ਜਿੱਥੇ ਡਬਲ ਅੱਖਰ ਪੈਂਦਾ ਉੱਥੇ ਥੋੜ੍ਹਾ ਜਿਹਾ ਆਵਾਜ਼ ਜ਼ੋਰ ਨਾਲ ਕਹਿਣੀ ਆ ਜਦੋਂ ਆਪਾਂ ਨੇ ਉਹਨੂੰ ਪ੍ਰਨਾਊਂਸ ਕਰਨਾ, ਆਪਾਂ ਨੇ ਬੋਲਣਾ ਚੂ ਚੋ, ਚੂ ਚੋ। ਇਹ ਸੀਗੇ ਸਿਲਬੇ ਤੇ ਸੀ ਦੇ ਨਾਲ। ਪਿਛਲੀ ਵਾਰੀ ਵੀਡੀਓ ਤੋਂ ਲੰਬੀਆਂ ਹੋ ਗਈਆਂ ਤਾਂ ਕਈਆਂ ਨੂੰ ਪ੍ਰੋਬਲਮ ਆਉਂਦੀ ਆ, ਕਨਫਿਊਜ਼ਨ ਹੁੰਦੀ ਆ, ਬਟ ਉਹ ਵੀਡੀਓ ਲੰਬੀਆਂ ਹੀ ਪਾਉਣੀਆਂ ਪੈਣੀਆਂ ਸੀਗੀਆਂ ਕਿਉਂਕਿ ਜਦੋਂ ਇੱਕ ਲਾਈਨ ਦੇ ਵਿੱਚ ਆਪਾਂ ਨੂੰ ਕੋਈ ਚੀਜ਼ ਸਮਝ ਆਉਂਦੀ, ਇੱਕ ਵਾਰੀ ਇੱਕ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਵਾਰੀ 'ਚ ਠੀਕ ਸਮਝ ਆਉਣਗੀਆਂ, ਉਹਨਾਂ ਨੂੰ ਤੋੜੇ 'ਤੇ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਹੁਣ ਅੱਗੇ ਸਿਲਬੇ ਹੋਣਗੇ ਉਹ ਇਸੇ ਤਰ੍ਹਾਂ ਜਿਵੇਂ ਥੋੜ੍ਹੀ ਜਿਹੀ ਕਨਫਿਊਜ਼ਨ ਕਰਦੇ ਨੇ, ਉਹਨਾਂ ਨੂੰ ਛੋਟੀ ਛੋਟੀ ਵੀਡੀਓ ਦੇ ਵਿੱਚ ਹੀ ਪਾਇਆ ਜਾਊਗਾ ਤਾਂ ਕਿ ਤੁਹਾਨੂੰ ਬਾਕੀਆਂ ਦੇ ਨਾਲ ਉਹ ਮਿਕਸ ਨਾ ਹੋਣ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਐਂਡ ਸ਼ੇਅਰ। ਥੈਂਕਸ ਫॉर ਵਾਚਿੰਗ। ਜਦੋਂ ਸਬਸਕ੍ਰਾਈਬ ਕਰਦੇ ਹਾਂ ਜਿਹੜਾ ਬੈਲ ਦਾ ਘੰਟੀ ਦਾ ਬਟਨ ਬਣਿਆ ਹੁੰਦਾ ਉਹਨੂੰ ਜ਼ਰੂਰ ਦੱਬੋ ਤਾਂ ਕਿ ਜਦੋਂ ਨਵੀਂ ਵੀਡੀਓ ਆਊਗੀ ਤਾਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ। ਥੈਂਕ ਯੂ ਵੈਰੀ ਮੱਚ।